पैसा बड़ा लग रहा है क्योंकि महंगा बड़ा है जिहड़ा चिट्टा नशा है। नशा ते कोई भी सत्संग चंगा नहीं है पर खास करके गोलियां टीके ये चिट्टे का नशा जिहड़ा ये ते बिल्कुल नौजवानी नूं खत्म कर रहा है। जिहड़े सियाने मां बाप ने वो की करदे ने वो कहिंदे साडा बच्चा किते माड़ी संगत विच ना पै जावे जमीन विच के बाहरले देशां नूं भेजी जा रहे ने। 50% कारण यह नशा साध संगत जिहड़े साडे बच्चे बाहरले देशां नूं जा रहे ने। बड़ा लगेगा इस करके
ਉਹ 50% ਮਾਂ ਬਾਪਾਂ ਦੀ ਸੋਚ ਇਹ ਹੈ ਕਿ ਸਾਡਾ ਬੱਚਾ ਮਾੜੀ ਸੰਗਤ ਵਿੱਚ ਨਾ ਪਵੇ। ਜਮੀਨ ਤੇ ਜਦੋਂ ਮਰ ਜਾਂਦੇ ਨੇ ਫਿਰ ਇਹ ਪਾਪ ਦਾ ਕਮਾਇਆ ਹੋਇਆ ਧਨ ਇਹ ਨਾਲ ਵੀ ਨਹੀਂ ਜਾਂਦਾ ਕਿਸੇ ਦੇ। ਸਾਧ ਸੰਗਤ ਇਹ ਨਸ਼ਾ ਕਿੱਦਾਂ ਦੀ ਬਿਮਾਰੀ ਹੈ, ਲਾਮਤ ਹੈ, ਇਹਨੂੰ ਜੜ ਤੋਂ ਖਤਮ ਕਰਨ ਵਾਸਤੇ ਤੁਹਾਨੂੰ ਜਾਗਣ ਦੀ ਜ਼ਰੂਰਤ ਹੈ। ਸਾਡੇ ਪੰਜਾਬ ਵਿੱਚ ਹੋ ਚੁੱਕੀਆਂ ਸਰਕਾਰਾਂ ਜਿਨ੍ਹਾਂ ਦੀ ਇਹ ਦੇਣ, ਵੱਡੇ ਵੱਡੇ ਲੀਡਰਾਂ ਦੀ ਦੇਣ ਹੈ ਪੰਜਾਬ ਨੂੰ ਨਸ਼ਾ, ਤੁਸੀਂ ਵੀ ਜਾਣਦੇ ਹੋ, ਇਹ ਉਹਨਾਂ ਨੇ ਪੰਜਾਬ ਦੀ ਬੇੜੀਆਂ ਵਿੱਚ ਵੱਟੇ ਪਾਏ। ਸਾਧ ਸੰਗਤ ਅੱਜ ਕੋਈ ਕਬੂਲ ਕਰੇ ਭਾਵੇਂ ਨਾ ਕਰੇ, ਪਿੰਡਾਂ ਦੇ ਲੋਕਾਂ ਨੂੰ ਕੀ ਪਤਾ ਕੀ ਸੀ ਚਿੱਟਾ ਕੀ ਹੁੰਦਾ, ਨਸ਼ਾ ਕੀ ਹੁੰਦਾ, ਤੇ ਜਿਹੜਾ ਹੁਣ ਆਪਾਂ ਵੱਢ ਰਹੇ। ਹੁਣ ਵੀ ਕਰਨ ਚੰਗੇ ਨੇ ਕਿ ਆਪਾਂ ਨੂੰ ਜਾਗ ਆ ਜਾਈਏ, ਜਾਗ ਲਿਓ ਨੇ ਮਨਾ ਜਾਗ ਲਿਓ, ਕਹਾ ਗਾਤ ਸੋਇਆ। ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਪਵਿੱਤਰ ਪਾਵਨ ਬਚਨ ਹੈ ਕਿ ਇਹ ਮਨੁੱਖ ਹੈ ਜੀਵ, ਤੂੰ ਜਾਗਣਾ ਕਰ, ਗਾਫਲਤਾ ਦੀ ਨੀਂਦ ਵਿੱਚ ਨਾ ਸੌ। ਇਹ ਸਾਡਾ ਦੇਸ਼ ਪੰਜਾਬ ਜਿਹੜਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਸਾਧਾਂ ਮਹਾਂਪੁਰਸ਼ਾਂ ਦੀ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਕਬੀਰ ਧਰਤੀ ਸਾਧ ਕੀ ਤਸਕਰ ਦੈਸੈ ਗਾਲੇ, ਧਰਤੀ ਭਾਰ ਨਾ ਵਿਆਪਈ ਉਹਨੂੰ ਲਾਹੂ ਲਾਏ। ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਨੰਤਿਆ ਮੇਰੀ ਮਾਰੇ ਹਰ ਨਾਲ ਰਮ ਤੂੰ ਮਨ ਮੇਰੇ ਦੂਖ ਸਾਧੂ ਵਿਸਾਰਣਾ, ਸਭ ਨੰਗ ਲਾ ਸੰਗਰਾ ਤੂੰ ਸਵਾਮੀ ਸੋ ਕੇ ਮਨੋ ਵਿਸਾਰੇ। ਲਾਇਆ ਮਿਲ ਗਿਆ ਤੁਮ ਨੂੰ ਸਾਧੂ।
नानक दुकान वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह तू ठाकुर एक ओंकार वाहिगुरु जी की फतेह श्री भगवती जी सहाये वार श्री भगवती जी की पातशाही दसवीं प्रथम भगवती समरक है गुरु नानक लई इत्याए फिर अंगद गुरु ते अमरदास रामदास एक बहादुर सिमर है घर नौ निध आवे ताए सब थाई हुए सहाये दसवें पातशाह श्री गुरु गोविंद सिंह महाराज जी सरबंस दानी जी ओ सब थाई होना जी सहाय दसा पातशाहिया जी के आत्मक स्वरूप साहिब श्री गुरु ग्रंथ साहिब महाराज जी के पाठ दर्शन उपदेश जी का ध्यान धरके बोलना जी श्री पंजा प्यारिया चौहान साहिब जादिया चाली मुक्तियां हटिया जपिया पतिया जिन्ह ने नाम जपया वंड छकिया देख चलाई देख वारी देख के अमृत किया चढ़े आलिया के नाल तन चरवाए सिखी सिद्क न हारिया सिखी नू केसा सुवासा संग निभाया भाणे नू मिठा कर मनिया तिन्हां दी पवित्र कमाई का सदका बोलना जी श्री गुरु खालसा जी दे पंज तख्त सरबत गुरुद्वारे चौंकियां झंडे बोंगे जुगो जुग अटल रहन धर्म दा सदा ही जय जयकार होवे गुरु खालसा जी का बोलबाला बोलना जी श्री गुरसिखा दा मन नीवा मत उच्ची मत पत दे राखे अकाल पुरख वाहिगुरु जी ओ हे निमाणिया दे माण नेताणिया दे तान नेओटिया दी ओट नेआसरिया दे आसरे सतगुरु जीओ धन धन श्री गुरु नानक देव जी महाराज बेनती है जी जिसका कार्य तिन्ही किया मानस क्या विचारा राम धर जियरे एक टेक तू लाहे बिडानी आस नानक नाम ध्याई कार्य आवे रास दे महावाक अनुसार हे करना निधान अंतरजामी सच्चे पातशाह महाराज जीओ आप जी ने महाराज कृपा बख्शिश कीती है सच्चे पातशाह इलाके दे पिंड भांगरी भांगरा लगड़ोई डरौला डरौली कुलेवाल समूह नगर दे नौजवान वीरां वल्लों रल मिल करके सच्चे पातशाह जीओ इस इलाके दे विच जो चिट्टे नशे की बुराई नूं रोकण वास्ते सच्चे पातशाह जी आप जी की कृपा द्वारा मोर्चे लाए हुए हन सच्चे पातशाह जी समूह कमेटी मैंबरां वल्लों सरबत संगत दे सहयोग नाल इस मोर्चे की कामयाबी वास्ते मिशन की कामयाबी वास्ते सरबत इलाके दे भले वास्ते सुख शांति चढ़दी कला वास्ते महाराज जी सरबत संगत दे सांझे धुरकी बाणी दे श्री अखंड पाठ साहिब जी परसों रोज तो आरंभ होए सन जी
आप जी की कृपा दे नाल बाणी आद तो मध मध तो अंत तक निर्विघ्नता सहित गुरबाणी दे जाप होण उपरंत इस समय महाराज जी श्री अखंड पाठ साहिब जी दे भोग पाए गए हैं जी। पाठी सिंघां पासों गुरबाणी दे जाप करदियां आप जी की सेवा करदियां होईयां भुलां गलतियां दी खिमा बख्शिश कर देनी महाराज जी अगे वास्ते समत बख्शिश करनी कृपा करनी सच्चे पातशाह महाराज जी जो इस इलाके दे नगरां दे नौजवान वीरां ने सरबत संगतां ने इस चिट्टे नशे की बुराई नूं रोकण वास्ते मोर्चे लाए हन सच्चे पातशाह जी कृपा मेहर करियो सारे नौजवान वीरां दे सिर ते कमेटी मैंबरां दे सिर ते सरबत संगत दे सिर ते मेहर भरिया हथ रखियो सच्चे पातशाह जी इस मिशन विच कामयाबी बख्शिश करियो इलाके विचों महाराज चिट्टे नशे की बुराई का खात्मा करियो सच्चे पातशाह सरबत इलाके विच सुख शांति अते महाराज जी चढ़दी कला बख्शिश करियो कृपा मेहर करियो सच्चे पातशाह मोर्चे विच सेवा करन वाले सारे नौजवान वीरां नूं उद्दम उत्साह बख्शियो महाराज जी सारिआं नूं तन देही दे नाल इमानदारी दे नाल अपनी अपनी सेवा आपो अपनी ड्यूटी निभाउण दे सब नूं बल उद्दम बख्शियो इलाके दे नगरां दी एकता बख्शियो संगत दी एकता बख्शियो महाराज सब नूं महाराज खुशियां चढ़दी कला बख्शियो महाराज कृपा मेहर करियो जो कोई इस बुराई दे विच नौजवान लगे हुए हन सच्चे पातशाह उन्हां ते भी मेहर करियो उन्हां नूं भी महाराज चंगी समत बख्शियो चंगी किरत बख्शियो सच्चे पातशाह सब दा भला करो महाराज इलाके विच सुख शांति वरतायो महाराज चिट्टे दी नशे दी बुराई दा खात्मा करो सच्चे पातशाह जी महाराज जी भोग दे समय सारे कमेटी मैंबरां वालों सरबत संगत वालों आप जी नूं रमाला साहिब जी भेटा हुए हन सच्चे पातशाह जी आप जी ने अंगीकार कीते हन लोक लोक विच पड़दे गजणे जो महाराज जी सरबत संगतां वालों इन्हां समागमां वास्ते किरत कमाईआं विचों दिल फुल महाराज जी सेवा विच पाए हन सब दी कीती सेवा लेखे विच लाउणी सरबत संगत दी महाराज किरत कमाई सफली करनी तिल फुल कीता तिल फुल महाराज भेटा कीता दर ते प्रवान करना सच्चे पातशाह जी इस वक्त आप जी दी पवित्र हजूरी अंदर भोग तो उपरंत गुरबाणी दे शब्द कीर्तन गुरमत विचारां आनंद साहिब जी की बाणी दे कीर्तन होए हन अखर वादा घाटा भुल चुक माफ करना जी सच्चे पातशाह जी इलाके विचों दूर दराड्यों नेड़ेओं सरबत संगतां ने भोग दे समय आप जी दे चरणां विच हाजरियां भरियां हन सब दी हाजरी सब दी तिल फुल भेटा दर प्रवान करनी जो भी किसी माई भाई ने इस समागम विच सेवा कीती है सब दी सेवा लेखे विच लाउणी सच्चे पातशाह इस वक्त आप जी दीआं बख्शियां दातां विचों पवित्र हजूरी अंदर पंचम कड़ाह प्रसाद जी की देव सज के हाजिर है आप जी महाराज भोग लावो जी सीत प्रसाद संगत विच वरते जो छके महाराज आप जी का नाम जपे गुरु के लंगर सज के तैयार होए हन संगत विच वरताउण की आग्या होवे कृपा करो महाराज पवित्र हुक्मनामे बख्शिश करके संगतां नूं निहाल करो खुशियां बख्शिश करो जी से प्यारे मिलना जिन्हां मिले आप जी का नाम चित आवे गुरु नानक नाम चढ़दी कला मेरे भाणे वाहे गुरु जी का खालसा वाहे गुरु जी की फतेह दोहरा आकिया भई अकाल की कमी चलायो गुरां की शब्द में राज करेगा खालसा वार हुए सब मिलेंगे बचे शरण जो वाहेगुरु नाम जहाज है चढ़े सो तरे जो श्रद्धा कर सेवंदे गुर पार उतारण
ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰੇ ਉਤਾਰਨ ਹਾਰ ਬੋਲੇ ਸਹੀ ਹੈ
जमीर का मरना मौत आ जो तो जमीर मर जाती है बंदे की
ਉਦੋਂ ਬੰਦੇ ਦੀ ਮੌਤ ਹੁੰਦੀ ਆ, ਨਾ ਕਿ ਸਰੀਰ ਨਾਲ। ਸੋ ਗੱਲ ਇਹ ਆ ਕਿ ਗੱਲ ਜਦ ਜ਼ਮੀਰਾਂ ਦੀ ਆਉਂਦੀ ਆ, ਜਿਹੜੇ ਆਪਣੇ ਉਰੇ ਨਿੱਕੇ ਨਿੱਕੇ ਨੌਜਵਾਨ ਇਹ ਜਿਹੜੇ ਨਸ਼ੇ ਦੀ ਭੇਟ ਚੜ ਗਏ ਸੀਗੇ, ਮੁੰਡੇ ਕੁੜੀਆਂ ਕੁਛ ਕੁ ਗੱਲਾਂ ਐਸੀਆਂ ਨੇ, ਇੱਕ ਸਕੇ ਭੈਣ ਭਰਾ ਮੇਰੇ ਪਿੰਡਾਂ ਦੇ ਹੁੰਦੇ ਸੀਗੇ ਚਿੱਟਾ ਪੀਣ ਦੇ, ਉਹ ਐਸੇ ਹੱਦ ਤੱਕ ਪਹੁੰਚ ਜਾਂਦੇ ਸੀ ਵੀ ਐਸੇ ਹੁਣ ਆਪਣੇ ਬਹੁਤ ਪੂਰੀ ਪਟਾਉਣ ਸਾਰੀ ਬੈਠੇ ਨੇ। ਮੈਂ ਮਤਲਬ ਇੰਨੀਆਂ ਗੱਲਾਂ ਮੈਂ ਤੁਹਾਡੇ ਰੂਪ ਨੂੰ ਮਤਲਬ ਰੱਖ ਨਹੀਂ ਸਕਦਾ, ਪਰ ਗੱਲ ਇਹ ਆ ਜਿਹੜੀ ਇਹ ਮੁਹਿੰਮ ਆਪਣੇ ਇੱਥੇ ਤੱਕ ਆਪਣੇ ਇਲਾਕੇ 'ਚ ਚੱਲੀ ਆ, ਤੁਸੀਂ ਸਾਰੇ ਜਿੰਨੇ ਇੱਥੇ ਸੰਗਤ ਬੈਠੀ ਆ ਜਾਂ ਆਪਣੇ ਸਰਪੰਚ ਬੈਠੇ ਨੇ ਜਾਂ ਇੱਥੇ ਦੀ ਕਮੇਟੀ ਬੈਠੀ ਆ, ਇਹ ਸਾਰੀਆਂ ਜਗਦੀਆਂ ਜ਼ਮੀਰ ਵਾਲੇ ਲੋਕ ਨੇ। ਕੁਛ ਲੋਕ ਹਜੇ ਵੀ ਚੁੱਪ ਬੈਠੇ ਆ, ਬਹੁਤ ਪਿੰਡ ਤੁਸੀਂ ਤੁਹਾਡੇ ਆਲੇ ਦੁਆਲੇ ਵੀ ਮਤਲਬ ਹੋਰ ਪਿੰਡ ਨੇ ਬਹੁਤ ਜਿਹੜੇ ਦੇਖੇ ਨੇ ਹਜੇ ਵੀ ਜਾਗਰੂਕ ਨਹੀਂ ਹੋਏ। ਮੇਰੇ ਪਿੰਡ ਸ਼ੇਰ ਮਾਜਰੇ ਦੀ ਵੀ ਮੈਂ ਮਤਲਬ ਬਹੁਤੇ ਨਹੀਂ ਹਜੇ ਰੱਖਾਂ, ਸਾਰੇ ਨਹੀਂ ਜਾਗੇ, ਹਜੇ ਵੀ ਬਹੁਤ ਇੱਕ ਦੂਸਰੇ ਦੇ ਮੂੰਹ ਵੱਲ ਦੇਖੀ ਜਾਂਦੇ ਨੇ ਵੀ ਤੁਹਾਨੂੰ ਹੁਣ ਤੱਕ ਆਪ ਹਟ ਗਿਆ, ਹੁਣ ਚੁੱਪ ਕਰਕੇ ਬਹਿ ਜਾਓ। ਇਹ ਕਹਿ ਦਿੰਦੇ ਨੇ ਨਾ ਤੋਂ ਸਰਟੀਫਿਕੇਟ ਦੇਣ ਨੂੰ ਤਿਆਰ ਨੇ ਜੀ, ਇਹ ਜਿਹੜੇ ਚਿੱਟਾ ਵੇਚਦੇ ਸੀਗੇ ਵੀ ਹੁਣ ਮਤਲਬ ਆਪਾਂ ਨੂੰ ਸਰਟੀਫਿਕੇਟ ਵੀ ਦੇ ਦੇਣਗੇ, ਆਪਾਂ ਇਹਨਾਂ ਦਾ ਖੇੜਾ ਛੱਡ ਦਿਓ, ਇਹ ਰੋਟੀ ਪਾਣੀ ਤੋਂ ਵੀ ਹੁਣ ਉੱਥੇ ਹੋ ਰਹੇ ਨੇ, ਤੰਗ ਹੋ ਰਹੇ ਨੇ। ਪਰ ਗੱਲ ਇਹ ਆ ਇਹ ਮੁਹਿੰਮ ਨੂੰ ਆਪਾਂ ਇੱਥੇ ਨਹੀਂ ਛੱਡਣਾ, ਇੱਥੇ ਬੰਦ ਨਹੀਂ ਕਰਨਾ, ਇਹਨੂੰ ਅੱਗੇ ਤੱਕ ਲੈ ਕੇ ਜਾਣਾ। ਸੋ ਸਾਰਿਆਂ ਨੂੰ ਆਹੀ ਸੁਨੇਹਾ ਦੇਣਾ ਸੀਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤਕਰੀਬਨ 60 ਕੁ ਸਾਲ ਦੀ ਉਮਰ ਹੋਣਾ ਸੀਗਾ ਬੰਦੇ ਭੋਗ ਦੇ ਵਿੱਚ, 40-40, 45-45 ਸਾਲ ਦੇ ਅਸੀਂ ਹੋ ਗਏ। ਤੁਸੀਂ ਜਿਹੜੇ ਬੱਚੇ ਹੋ, ਜਿਹੜਾ ਤੁਹਾਡਾ ਫਰੈਂਡ ਸਰਕਲ ਆ ਉਹ ਤੋਂ ਬਚ ਕੇ ਰਹੋ। ਤੁਹਾਡੇ ਅਸਲੀ ਫਰੈਂਡ ਤੁਹਾਡੇ ਫਰੈਂਡ ਨਹੀਂ ਹੈਗੇ, ਫੇਸਬੁੱਕ ਵਾਲੇ ਫਰੈਂਡ ਤੁਹਾਡੇ ਫਰੈਂਡ ਨਹੀਂ, ਤੁਹਾਡੇ ਮਾਂ ਬਾਪ ਤੁਹਾਡੇ ਅਸਲੀ ਫਰੈਂਡ ਨੇ। ਤੁਹਾਡੀਆਂ ਫੀਸਾਂ ਭਰਦੇ ਨੇ, ਤੁਹਾਨੂੰ ਤਿਆਰ ਕਰਦੇ ਨੇ, ਸਕੂਲ ਜਾਣ ਵਾਸਤੇ ਸਵੇਰੇ ਤਿਆਰ ਕਰਦੇ ਨੇ, ਝਿੜਕਦੇ ਵੀ ਨੇ ਜਦੋਂ ਬਿਮਾਰ ਹੋਣਾ ਦਵਾਈ ਵੀ ਲਗਾਉਂਦੇ ਨੇ। ਪਰ ਜਿਹੜੇ ਹੀ ਤੁਹਾਡੇ ਫਰੈਂਡ ਨੇ ਉਹ ਤੁਹਾਨੂੰ ਕਹਿੰਦੇ ਨੇ ਵੀ ਆਹ ਮਾੜਾ ਜਿਹਾ ਨਸ਼ਾ ਖਾ ਕੇ ਦੇਖਦੇ ਆ ਵੀ ਯਾਰੀ ਖਤਮ। ਜਿਹੜਾ ਤੁਹਾਨੂੰ ਕਹਿੰਦਾ ਵੀ ਨਸ਼ਾ ਖਾ ਕੇ ਦੇਖੋ ਉਹ ਤੁਹਾਡਾ ਫਰੈਂਡ ਨਹੀਂ, ਤੁਹਾਡਾ ਦੁਸ਼ਮਣ ਆ, ਉਹਨੂੰ ਅੱਗੇ ਛੱਡ ਦਿਓ। ਇਹ ਮੇਰੀ ਬੇਨਤੀ ਕਬੂਲ ਕਰ ਲਿਓ ਬੱਚਿਓ, ਖਾਸ ਕਰਕੇ ਤੁਹਾਡੇ ਤੇ ਜਿਹੜੀ ਪੰਜਾਬ ਦੀ ਜਿਹੜੀ ਨੀਂਹ ਹੈ ਤੁਹਾਡੇ ਤੇ ਰੱਖੀ ਜਾਣੀ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਆਪਣੇ ਫਰੈਂਡ ਸਰਕਲ ਤੋਂ ਬਚ ਕੇ ਰਹੋ। ਮੈਂ ਮਾਂ ਬਾਪਾਂ ਨੂੰ ਬੇਨਤੀ ਕਰਦਾ ਵੀ ਬੱਚਿਆਂ ਦੇ ਜਨਮ ਦਿਨ ਮਨਾਉਣ ਨੂੰ ਹਟ ਜਾਓ। ਜਦੋਂ ਤੁਸੀਂ ਇਹਨਾਂ ਦੇ ਜਨਮ ਦਿਨ ਮਨਾਉਂਦੇ ਹੋ, ਘਰੇ ਮਨਾਉਂਦੇ ਹੋ, ਫਿਰ ਇਹ ਹੋਟਲਾਂ 'ਚ ਮਨਾਉਂਦੇ ਨੇ, ਉੱਥੇ ਜਾ ਕੇ ਇਹ ਬੀਅਰ ਦਿੰਦੇ ਨੇ। ਬੀਅਰ ਨਸ਼ੇ ਦੀ ਪਹਿਲੀ ਪੌੜੀ ਆ। ਕਹਿੰਦੇ ਨੇ ਕਿਹੜਾ ਨਸ਼ਾ ਕਰਦਾ, ਪਹਿਲਾਂ ਬੀਅਰ ਪੀਂਦੇ ਨੇ, ਫਿਰ ਸ਼ਰਾਬ ਪੀਂਦੇ ਨੇ, ਫਿਰ ਉਦੋਂ ਬਾਅਦ ਦੇ ਵਿੱਚ ਇਹ ਹੋਰ ਨਸ਼ੇ ਵੱਲ ਫਸ ਕਰਦੇ ਨੇ। ਦੂਜੀ ਬੇਨਤੀ ਇੱਕ ਮੇਰੀ ਹੋਰ ਆ ਵੀ ਇਹ ਜਿਹੜਾ ਸਾਡਾ ਮੋਰਚਾ, ਇਹ ਅੱਜ ਇਹ ਨਾ ਸਮਝੋ ਵੀ ਅੱਜ ਖਤਮ ਹੋ ਗਿਆ, ਇਹ ਅੱਜ ਤੋਂ ਬਾਅਦ ਸ਼ੁਰੂ ਹੋਇਆ। ਹੁਣ ਤੱਕ ਤਾਂ ਅਸੀਂ ਸੈਟਿੰਗ ਹੀ ਕਰੀ ਆ, ਹਲਕਾ ਲੋਕਾਂ ਦੀਆਂ ਅਸਾਨੇ ਸਪੀਡਾਂ ਹੀ ਨਾਕੀਆਂ ਨੇ ਹੁਣ ਤੱਕ ਦਾ, ਵੀ ਕਿਹੜਾ ਕਿੰਨਾ ਕੁ ਭੱਜਦਾ, ਕਿਹੜਾ ਕਿੱਧਰ ਨੂੰ ਭੱਜਦਾ, ਕਿਹੜੇ ਨਾਕੇ ਆਉਂਦਾ, ਕਿਹੜੇ ਨਾਕੇ ਜਾਂਦਾ, ਇਹ ਅੱਜ ਤੋਂ ਬਾਅਦ ਸ਼ੁਰੂ ਹੋਇਆ। ਜੇ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤਾਂ ਸਾਰੀ ਸੰਗਤ ਨੂੰ, ਸਾਰੀ ਸੰਗਤ ਜਾਣਦੀ ਆ ਵੀ ਉਹਨਾਂ ਨੇ ਦੱਸਿਆ, ਬਾਬਾ ਜੀ ਨੇ ਕਥਾ ਦੇ ਵਿੱਚ ਸਾਰਾ ਕੁਝ ਦੱਸਿਆ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਹਾਰਾਜ ਵੱਲੋਂ ਡਿਊਟੀਆਂ ਲੱਗਦੀਆਂ ਨੇ ਜੀ, ਕਿਸੇ ਦੀ ਕਿਸੇ ਕਿਸਮ ਦੀ, ਕਿਸੇ ਦੀ ਕਿਸੇ ਕਿਸਮ ਦੀ, ਤੁਹਾਡੀਆਂ ਡਿਊਟੀਆਂ ਪਰਮਾਤਮਾ ਨੇ ਲਾਈਆਂ, ਕਿਉਂਕਿ ਜਾਨ ਬਚ ਰਹੀ ਹੈ, ਕਿਸੇ ਦੀ ਇਕੱਠੇ ਹੋਣ ਦੀ ਲੋੜ ਹੈ ਜੀ। ਗੁਰੂ ਸਾਹਿਬ ਦੇ ਅੱਗੇ ਆਪਾਂ ਤਾਂ ਅਰਦਾਸ ਕਰਨੀ, ਇੱਥੋਂ ਆਪਾਂ ਨੂੰ ਸਾਰਾ ਕੁਛ ਮਿਲ ਜਾਣਾ, ਕਿਉਂਕਿ ਗੁਰੂ ਸਾਹਿਬ ਵੀ ਵੱਖ ਵੱਖ ਤਰੀਕੇ ਨਾਲ ਡਿਊਟੀ ਲਾਉਂਦੇ ਨੇ, ਸਾਡੀ ਮੰਗ ਬੁੱਧੀ ਜਿਹੜੇ ਮਰੀਜ਼ ਨੇ ਉਹਨਾਂ ਨੂੰ ਸਾਹਮਣੇ ਤੇ ਲਾਤੀ, ਤੁਹਾਡੀ ਇੱਥੇ ਜਾਨਾਂ ਬਚਾਉਣ ਤੇ ਲਾਤੀ। ਤੁਸੀਂ ਸਾਰੇ ਇਕੱਠੇ ਹੋ ਕੇ ਇਸ ਮੰਗ ਦੇ ਵਿੱਚ ਅੱਗੇ ਚੱਲਦੇ ਹੋ, ਜਿੱਤ 100% ਮਿਲਣੀ, ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜੇ ਹਾਂ ਤਾਂ ਉਹ ਹੋ ਹੀ ਨਹੀਂ ਸਕਦਾ ਆਪਾਂ ਹਾਰ ਜਾਣਾ, ਜਿੱਤ ਕੇ ਹੀ ਮਤਲਬ ਇੱਥੋਂ ਤੁਸੀਂ ਜਿੱਤ ਹੀ ਹਾਸਲ ਕਰੋਗੇ। ਪਹਿਲਾਂ ਜਦੋਂ ਧੰਨਵਾਦ, ਇੱਕ ਮੈਂ ਛੋਟੀ ਜਿਹੀ ਬੇਨਤੀ ਕਰਦਾ, ਗੁਰੂ ਸਾਹਿਬ ਦੀ ਹਜ਼ੂਰੀ ਜਦੋਂ ਮਹਾਰਾਜ ਹੋਣ ਤਾਂ ਤਾਰੀ ਨਹੀਂ ਕਦੇ ਮਾਰਨੀ, ਤਾਰੀ ਕਦੇ ਵੀ ਨਹੀਂ ਮਾਰਨੀ ਜਦੋਂ ਗੁਰੂ ਸਾਹਿਬ ਨੇ, ਮਤਲਬ ਇਹ ਇੱਕ ਮਰਿਆਦਾ ਜਿਵੇਂ ਵੀ ਉਹਨਾਂ ਨੇ ਦੱਸਿਆ ਠੀਕ, ਉਹ ਚੀਜ਼ਾਂ ਨੂੰ ਵੀ ਆਪਾਂ ਨੂੰ ਮੰਨਣਾ ਪੈਣਾ। ਠੀਕ ਆ, ਆਪਾਂ ਇੱਕ ਮਹਿਮ ਵਿੱਚ ਚੱਲ ਰਹੇ ਹਾਂ, ਸਤਿਕਾਰ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ, ਇਹ ਬਹੁਤ ਜ਼ਰੂਰੀ ਚੀਜ਼ ਆ। ਜਾਨਾ ਤੁਸੀਂ ਵਿਚਾਰ ਰਹੇ ਹੋ ਤੁਹਾਨੂੰ ਇਹ ਕਹਿੰਦੇ ਤੁਸੀਂ ਵਧਾਈ ਦੇ ਪਾਤਰ ਹੋ ਸਾਰਾ ਜਿਹੜਾ ਇਲਾਕਾ ਕੱਟਣਾ, ਦਿਲੋਂ ਧੰਨਵਾਦ ਤੁਹਾਡਾ ਹਰੇਕ ਭੈਣ ਭਰਾ ਦਾ। ਤੁਸੀਂ ਇਸ ਮਹਿਮ ਦੇ ਵਿੱਚ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜੇ, ਮਾਤਾ ਨਾਲ ਬੈਠੀਆਂ ਨੇ ਪਿੱਛੇ ਬਜ਼ੁਰਗ, ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਹਾਡੇ ਪਿੰਡ ਅਸੀਂ ਇੱਕ ਵੀਰ ਨੂੰ ਹੋਰ ਲੈ ਕੇ ਚੱਲੇ ਹੋ, ਮਾਨਸਿਕ ਪਰੇਸ਼ਾਨ ਆ, ਉਹਨਾਂ ਦੀ ਅਸੀਂ ਸੇਵਾ ਸੰਭਾਲ ਕਰਾਂਗੇ। ਅਸੀਂ ਲਚਕਾਣੇ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਏ ਹਾਂ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਾਅਦ ਚਿੱਟਾ ਨਸ਼ਾ ਰੋਕੂ ਕਮੇਟੀ ਦਾ ਸਾਥ ਦੇਵਾਂਗੇ, ਤੇ ਜਿੱਥੇ ਵੀ ਸਾਨੂੰ ਕੋਈ ਚਿੱਟਾ ਨਸ਼ਾ ਵੇਚਣ ਵਾਲਾ ਮਿਲਦਾ ਉਹਨੂੰ ਫੜ ਕੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਮੈਂ ਬੇਨਤੀ ਕਰਦਾ ਵੀ ਸਾਰੇ ਬੰਦੇ ਸੌ ਕਰਕੇ ਜਾਓ, ਤੇ ਅੱਜ ਤੋਂ ਇਹ ਦੁਬਾਰਾ ਸਟਾਰਟ ਹੋਵੇਗੀ ਲੈਣ ਤੇ ਤਾਂ ਗੱਡੀ ਗੁਰੂ ਨਾਨਕ ਦੇਵ ਜੀ ਦਾ ਕਾਰਨ ਅੱਜ ਕਿਹੜੀ ਹੈ,
ਪਿੱਛੇ ਤਾਂ ਰਾਜ ਰੋਲ ਜੀ ਹੈ ਕੰਮ ਮਤਲਬ ਦੇਖਦੇ ਨਹੀਂ ਗਏ ਕਿੱਥੇ ਕੀ ਹੋ ਰਿਹਾ। ਵੀਰ ਬਣ ਕੇ ਅੱਜ ਸਾਰੇ ਇੱਥੇ ਗੁਰੂ ਵਾਲ ਦੀ ਹਾਜ਼ਰੀ ਸਹੁੰ ਪਾ ਕੇ ਜਾਓ, ਸਾਡਾ ਸਾਥ ਦਿਓ। ਅਸੀਂ ਸਾਰੇ ਫਿਰ ਦੁਬਾਰਾ ਮੈਂ ਸਾਰੇ ਇਲਾਕਾ ਵਾਸੀਆਂ ਦਾ, ਪਿੰਡਾਂ ਵਿੱਚੋਂ ਪੰਚ ਸਰਪੰਚ ਨੰਬੜਦਾਰ ਵੀਰਾਂ ਭੈਣਾਂ ਦਾ ਸਭ ਦਾ ਜੀਆਂ ਕੋਲ ਕਹਿਣਾ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਆਪਾਂ ਚਿੱਟਾ ਨਸ਼ਾ ਨਹੀਂ ਰੋਕ ਰਹੇ, ਇੱਕ ਆਪਾਂ ਇਹ ਜਿਹੜੀਆਂ ਮੋਟਰਾਂ ਦੀਆਂ ਕਾਰਾਂ ਨੇ ਕੋਈ ਹੱਥ ਖੜਾ ਕਰਕੇ ਕਹਿ ਦੇ ਪਏ ਕਿ ਗੱਡਣ ਦਾ ਇੱਥੇ ਸਾਨੂੰ ਧਰਨਾ ਲਾਇਆ, ਇੱਕ ਵੀ ਮੋਟਰ ਦੀ ਕਾਰ ਕੱਢੀ ਗਈ ਹੋਰ। ਇਹ ਬਹੁਤ ਵੱਡਾ ਸੰਘਰਸ਼ ਆ। ਇਹ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਵੀਰ ਲੱਗੇ ਹੋਏ ਨੇ ਇਹਦੇ ਕੰਮ ਦੇ ਵਿੱਚ, ਆਪਣੀ ਜਾਨ ਦੀ ਪਰਵਾਹ ਕਰਦਿਆਂ ਬਿਨਾਂ ਪਰਵਾਹ ਕਰਦਿਆਂ ਇਹ ਕੰਮ ਨੇਪਰੇ ਚੜਾ ਰਹੇ ਨੇ। ਮੈਂ ਪਰਮਾਤਮਾ ਦੇ ਅੱਗੇ ਇਹੀ ਬੇਨਤੀ ਕਰਦਾ ਕਿ ਇਹਨਾਂ ਦੇ ਉੱਪਰ ਮਿਹਰ ਭਰੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣਾ ਲਓ ਜੀ ਇੱਥੇ।